बिस्मिल्लाहिर्रहमानिर्रहीम, अस्सलाम वालेकुम। जी मेरे प्यारे यूट्यूब फैमिली, उम्मीद करती हूं तुसी खैरियत नाल होगे। ते मैं तुहाडी भैन शाज़िया, तुसी देख रहे हो मेरे यूट्यूब चैनल आमना शहज़ादी। मेरी दुआ है तुसी जिथे रहो हमेशा हंसते रहो, वसते रहो, खुश ते आबाद रहो, आखिर से हर परेशानी अल्लाह अल्लाह दे वीडियो सदके दूर होए, आमीन। अल्लाह मैं कुल कायनात दे घर बाच बरकत पाए, आमीन। हां जी रॉयल, माशाल्लाह बहुत प्यारा मौसम है। सुबह सुबह का टाइम है, हले पे छे बजे का टाइम है। माशाल्लाह मौसम बहुत प्यारा वा। आज थोड़िया थोड़िया कनिया आई, छोटिया छोटी बारिश थोड़ी जी पई है, कैवे 10% पई है। तो माशाल्लाह मौसम बहुत प्यारा होया खड़ा हुआ। तानू मैं बदलों का व्यू दिखानी हूं, माशाल्लाह बहुत बहुत प्यारा वा। हां जी वीर देखो, माशाल्लाह व्यू तुम चेक करो कि प्यारा आ रहा वा, बादल किन्ने प्यारे लग रहे ने। ते हले बारिश मेरे ख्याल जाऊगी। देखो तारा तो परिंदे बैठे, आओ इंजॉय कर रहे मौसम नु। ते हुण आपां चलदे आ चाह पानी वाल। हां जी वीरो, बारिश पै रही है, छोटिया छोटिया कनिया पै रही ने। देखो हले भी मेरे उपर गिरिया ने। पर तुहाडी भैण सोचिया सी कि अज चूल्हे ते ही मैं चाह बनानी आ। आमना स्कूल जाना वा, आमना कहिंदी मैं स्कूल ही नहीं जाना, बारिश बहुत आ। मैं कहिंदी कोई नहीं, बारिश है स्कूल जाना। आमना फिर उन्होंने उठाया वे यूनिफॉर्म प्रेस कर दी है, फिर तानू आमना नाल ही मिलाने आ। तो हम अपना आपदा चाह पानी करने आ। बिस्मिल्ला, और ऊपर अपना आंदा पानी, पानी थोड़ा जा गर्म हो ले, फिर आप अपना चीनी पत्ती पाके इन अच्छे तरीके ना बॉइल करेंगे, फिर दूध पावांगे। हाँ जी, उन्होंने चीनी आप पाती है जिन्नी को जरूरत सी, चीनी पाके हम आप पाने पत्ती। बिस्मिल्ला, चलो जी हम जिन्ना को अपना दुध जरूरत पा लिया, इस दुध ना रख दे साइड ते। उपर देने प्लेट ताकि उबाला चाह नू भी आए, तो फिर अपन चाय बिस्मिल्ला करके पीए। हाँ जी, हाँ जी वीरा, चाय अपनी हो गया तैयार। इधर खीर वाला पतीला, जो मैं कल वाले ब्लॉग से खीर बनाई सी ना, तो खीर पई थी, तो मैं चलो अज खीर ना खा लेने। बारिश जी बहुत आस्ता आस्ता तेज हो जाती है, तो मैं चलो जल्दी जल्दी काम नबेड़न की करा। आमना ने स्कूल आना, बारिश तेज हो गई, तो फिर उन्हें तो छुट्टी ही कहना, पाने चाय, फिर उन्ना वाल लैके चलते हैं आमना वाल। हां जी वीरो, आप चाय वगैरह खीर वगैरह लैके आ गया, मैडम भी तैयार हो गया। हाँ जी, अस्सलाम वालेकुम, क्या हाल है? ठीक है, अल्लाह ताला आप लोगों को खुश रखे। तो आप जी चाय नाश्ता लेके आ गई है, अब हम करते हैं, तो फिर बाद में मिलते हैं। हाँ जी वीरो, हाँ जी वीरो, अगर तुसे मेरे किसी बहन भाई ने नाश्ता करना आए, आओ बिस्मिल्ला मिल रल मिल के बह के नाश्ता करते हैं। तो हम नाश्ता करके फिर ताने नाश्ता। हाँ जी वीरो, बारिश है, रुकने का नाम नहीं ला रही। हम देखो थोड़ी थोड़ी बहुत ज्यादा तेज हो गया, पर साडा देख सकते हो कि पानी नाल भरी गया वा, तो मेरी ठंड लगी आ गई है। हम मेरी बेइज्जती हुई है, अलग हूने हुनी हुई है, क्योंकि मानसी नाल खाऊंगा। मैं कपड़े धो के पाए थे, तो वह मेरे दिन से निकल गया, तो बहुत चंगी है, मेरे रख के बेइज्जती की। तो हम जल्दी जल्दी जाने कपड़े उतार के लाने, नहीं तो मेरी खैर नहीं है। हाँ जी वीरो, मासी घर आ गया, पराली वगैरह पई है, आ वा कपड़े चेंज धोए थे, गिले हो गया इन्हों ने, हम कर जाने फिर बैड ते पाने। मैं बड़ी मुश्किल ने इन्हों धोता सी, हम तुम घर चल के सारा फिर दिखाने। कपड़ा उतार लिया आप, बहुत ठंड लगन दी भाई, आते बारिश आ तेज हो जाती है। हाँ जी मेरा कपड़े वगैरह लिया के बेडशीट रखते है। आप हम बनाने सब्जी, अज की बनाने, अज आलू बनाने लगे हैं। ते हुण पता नहीं, हुण देखो चूल्हे अगर बारिश रोकी तो फिर चूल्हे तो बनावांगे, नहीं तो सिलेंडर ते, क्योंकि भाई चूल्हे ते इसलिए बनावांगे जे बारिश रोकी, क्योंकि सिलेंडर भाई सस्ता नहीं हैगा, सिलेंडर बहुत ज्यादा महंगा हो। ते बंदे ने हुण खुद आपने भी वेखना चाहिए, ते रूढ़े ते नहीं कि हुण सिलेंडर ते लग गए ते बस लग गए,
ਇਸੇ ਲਈ ਫਿਰ ਮੈਂ ਸੋਚਿਆ ਅੱਜ ਨਾਲੇ ਨਾ ਚੁੱਲ੍ਹੇ ਦਾ ਸਾਲਣ ਦਾ ਵੱਖਰਾ ਹੁੰਦਾ ਵਾ ਤੇ ਜੇ ਸਿਲੰਡਰ ਦਾ ਹੁੰਦਾ ਵਾ ਵੱਖਰਾ ਲੈਕਾ ਹੁੰਦਾ ਵਾ ਇਸੇ ਲਈ ਫਿਰ ਅਸੀਂ ਕਿਹਾ ਅੱਜ ਮੈਂ ਤੇ ਚੁੱਲ੍ਹੇ ਤੇ ਬਣਾਵਾਂਗੀ ਜੋਗ ਸ਼ੇ ਮਰਜ਼ੀ ਹੋ ਜਾਏ ਤੇ ਹੁਣ ਮੈਂ ਬਣਾ ਰਹੀ ਹਾਂ ਸਬਜ਼ੀ ਸਬਜ਼ੀ ਦੇਖ ਲਿਓ ਆਲੂ ਬਣਾ ਰਹੀ ਹਾਂ ਲਸਣ ਜਿਹੜਾ ਵਾ ਕੱਟਿਆ ਪਿਆ ਵਾ ਦੇਖੋ ਭੁੱਕਾ ਨੀ ਜਿਹਨਾਂ ਨੂੰ ਕਹੀਦਾ ਜਿਹੜਾ ਖੁਦ ਲਗਾਈਦਾ ਵਾ ਇਹ ਉਹ ਆ ਤਾਂ ਉਹਨਾਂ ਦੀਆਂ ਭੁੱਕਾ ਵਗੈਰਾ ਜਿਹੜੀਆਂ ਹੁੰਦੀਆਂ ਨਾ ਉਹ ਕੱਟਿਆ ਵਾ ਮੈਂ ਤੇ ਆਹ ਇੱਕ ਪਿਆਜ਼ ਲੈ ਲਿਆ ਵਾ ਆਹ ਮਿਰਚਾਂ ਟਮਾਟਰ ਪਏ ਆ ਤੇ ਅਦਰਕ ਵੇਚੀ ਪਈ ਆ ਛੋਟਾ ਜਿਹਾ ਟੁਕੜਾ ਅਦਰਕ ਦਾ ਲਿਆ ਵਾ ਚੰਗਾ ਗੁਜ਼ਾਰਾ ਹੀ ਕਰਨਾ ਸਿੱਧੀ ਤੇ ਗੱਲ ਆ ਬਸ ਤੇ ਫਿਰ ਮੈਂ ਕਿਹਾ ਹੁਣ ਮੈਂ ਬਣਾ ਲੈ ਜਲਦੀ ਅੱਜ ਸਬਜ਼ੀ ਤਾਂ ਮੈਂ ਹਾਂਜੀ ਵੀਰੋ ਬਸ ਪੈ ਰਹੀ ਆ ਬੜੇ ਦੇ ਵਿੱਚ ਪਾਣੀ ਘਿਓ ਦੇ ਪਾਣੀ ਪੈ ਰਹੀ ਤੇ ਮੇਰੇ ਉੱਪਰ ਛਿੱਟੇ ਪੈ ਰਹੇ ਆ ਤੇ ਹੁਣ ਵਿੱਚ ਪਾਣੀ ਆਪਾਂ ਬਿਸਮਿਲਲਾ ਕਰਕੇ ਗੰਢੇ ਮਤਲਬ ਪਿਆਜ਼ ਵਿੱਚ ਪਾ ਕੇ ਹਾਂ ਪਿਆਜ਼ ਹੁਣ ਆ ਬਰਾਊਨ ਆਲੂ ਛਾਲੂ ਆਪਣੇ ਕੱਟੇ ਪਏ ਨੇ ਆਪਾਂ ਮਿਰਚਾਂ ਟਮਾਟਰ ਕੱਟੀਏ ਤੇ ਵੀਰੋ ਬਾਹਰ ਛਾਣ ਬਰੀਕ ਬਰੀਕ ਬਿਲਕੁਲ ਬਰੀਕ ਕਰਨੀਆਂ ਪੈ ਰਹੀਆਂ ਤੇ ਮੈਂ ਕਿਹਾ ਮੇਰੀ ਦਿਲ ਸੀ ਮੈਂ ਤਾਂ ਚੁੱਲ੍ਹੇ ਤੇ ਬਣਾਉਣਾ ਭਾਈ ਜੋ ਵੀ ਮਰਜ਼ੀ ਹੋ ਜਾਏ ਸਿਲੰਡਰ ਵਾਲਾ ਖੰਡ ਕੌਣ ਕਰੇ ਕਦੇ ਬੰਦ ਕਰੋ ਤੇ ਕਦੇ ਕੁਛ ਕਰੋ ਹਾਂਜੀ ਵੀਰੋ ਅਦਰਕ ਨੂੰ ਮੈਂ ਪਹਿਲੇ ਥੋੜਾ ਜਿਹਾ ਕੋਟਲਾ ਵਿੱਚ ਸੁੱਟ ਲਿਆ ਤਾਂ ਕਿ ਨਾ ਬਾਹਰ ਨਾ ਡੁੱਲੇ ਤੇ ਆਪਾਂ ਕੱਚਾ ਲਸਣ ਨਹੀਂ ਕੱਚਾ ਲਸਣ ਉਹ ਹੁਣ ਵਿੱਚ ਸੁੱਟਾਂਗੇ ਆਹ ਦੇਖੋ ਕੱਚਾ ਲਸਣ ਇਹਨੂੰ ਆਪਾਂ ਧੋ ਲਿਆ ਵਾ ਤੇ ਹੁਣ ਆਪਾਂ ਇਹਨੂੰ ਵਿੱਚ ਪਾਉਂਦੇ ਹਾਂ ਬਿਸਮਿਲਲਾ ਤੇ ਉੱਪਰ ਹੁਣ ਇਹਨੂੰ ਆਪਾਂ ਅੱਛੇ ਤਰੀਕੇ ਨਾਲ ਕੁੱਟ ਛੁੱਟ ਕੇ ਵਿੱਚ ਪਾਵਾਂਗੇ ਇਹਦੇ ਚ ਹੁਣ ਨਮਕ ਤੇ ਮਿਰਚਾਂ ਪਾ ਲਈਏ ਤਾਂ ਕਿ ਅੱਛੇ ਤਰੀਕੇ ਨਾਲ ਹਾਂਜੀ ਵੀਰੋ ਹੁਣ ਆਪਾਂ ਪਾਉਂਦੇ ਹਾਂ ਮਿਰਚਾਂ ਬਿਸਮਿਲਲਾ ਮਿਰਚਾਂ ਨੂੰ ਕਰਦੇ ਆ ਵਿੱਚ ਐਡ ਸ਼ੈਡ ਤੇ ਹੁਣ ਆਪਾਂ ਪਾਉਂਦੇ ਆ ਨਮਕ ਬਿਸਮਿਲਲਾ ਨਮਕ ਆਪਾਂ ਪਾਤਾ ਵਾ ਤੇ ਹੁਣ ਆਪਾਂ ਵਿੱਚ ਐਡ ਕਰਨ ਲੱਗੇ ਹਾਂ ਹਲਦੀ ਬਿਸਮਿਲਲਾ ਨਾ ਆਪਾਂ ਪਾਉਂਦੇ ਆ ਹਲਦੀ ਵਿੱਚ ਇੱਕ ਚਮਚ ਹਲਦੀ ਆਪਾਂ ਵਿੱਚ ਪਾਤੀ ਆ ਹੁਣ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਕੁੱਟਾਂਗੇ ਬਰੀਕ ਕੱਟ ਛੱਡ ਕੇ ਫਿਰ ਆਪਾਂ ਇਹਨੂੰ ਵਿੱਚ ਪਾਵਾਂਗੇ ਪਿਆਜ਼ ਵੀ ਆਪਣੇ ਬਰਾਊਨ ਹੋ ਜਾਂਦੇ ਆ ਆਪਣੇ ਨਾਲ ਸੜੀ ਜਾਂਦੇ ਆ ਤੇ ਹੁਣ ਜਲਦੀ ਜਲਦੀ ਕੱਢਦੇ ਆ ਕਿਉਂਕਿ ਦੇਰ ਬਹੁਤ ਜ਼ਿਆਦਾ ਹੋ ਗਈ ਸੀ ਇਹਨੇ ਤੇ ਹੁਣ ਬਿਸਮਿਲਲਾ ਫੜ ਛੱਡ ਕੇ ਇਹਨੂੰ ਪਾਣੀ ਆਪਾਂ ਸਵਾਰ ਕੇ ਵਿੱਚ ਤੇ ਹੁਣ ਇਹਨੂੰ ਕਰਦੇ ਆ ਮਿਕਸ ਕਿਉਂਕਿ ਡੇਰ ਅੱਗੇ ਹੀ ਬੜੀ ਹੋ ਗਿਆ ਚਾਰ ਤੇ ਅੱਗੇ ਹੀ ਵੱਜ ਗਿਆ ਤੇ ਫਿਰ ਹਾਂਡੀ ਰੋਟੀ ਨਾਲ ਬਹੁਤ ਜ਼ਿਆਦਾ ਹੀ ਲੇਟ ਹੋ ਗਈ ਕਿਉਂਕਿ ਸਾਡੇ ਘਰ ਆ ਗਏ ਸੀ ਕੁਛ ਮਹਿਮਾਨ ਫਿਰ ਉਹਨਾਂ ਦੀ ਖਾਤਰਦਾਰੀ 'ਚ ਲੱਗ ਗਏ ਸੀ ਇਸੇ ਲਈ ਫਿਰ ਇੱਥੋਂ ਕੰਮ ਇੱਧਰ ਹਾਂਡੀ ਰੋਟੀ ਦਾ ਰਹਿ ਗਿਆ ਤੇ ਹੁਣ ਭਈਆ ਉਹ ਆਲੂ ਲਿਆ ਕੇ ਦਿੱਤਾ ਕਿ ਨਾ ਅੱਜ ਆਲੂ ਹੀ ਬਣਾ ਲਓ ਤੇ ਮੈਂ ਕਿਹਾ ਚੱਲ ਠੀਕ ਆ ਆਲੂ ਹੀ ਬਣਾ ਲੈਂਦੇ ਹਾਂ ਤੇ ਹੁਣ ਫਿਰ ਪਿਆਜ਼ ਜਿਹੜਾ ਬ੍ਰਾਊਨ ਹੋ ਗਿਆ ਆਪਾਂ ਸਾਰਾ ਮਸਾਲਾ ਵਿੱਚ ਪਾਤਾ ਵਾ ਹੁਣ ਮਿਰਚਾਂ ਟਮਾਟਰ ਹੁਣ ਇਹਨਾਂ ਨੂੰ ਕੱਟਦੇ ਹਾਂ ਇਹਨਾਂ ਨੂੰ ਆਪਾਂ ਵਾਸ਼ ਕਰ ਲਈਏ ਪਹਿਲੇ ਪਾਣੀ ਵਿੱਚ ਬਿਸਮਿਲਲਾ ਇੱਕ ਤੇ ਅੱਲਾ ਦਾ ਪਾਣੀ ਬਾਰਿਸ਼ ਉੱਪਰ ਇੰਨੀ ਆਈ ਜਾਂਦੀ ਆ ਉਹ ਨਾ ਛਿੱਟੇ ਸਾਰੇ ਘੀਰੇ ਮੇਰੇ ਉੱਪਰ ਪਈ ਜਾਂਦੇ ਆ ਤੇ ਮੇਰੇ ਵਾਧੂ ਚਲੀ ਜਾਂਦਾ ਵਾ ਤੇ ਹੁਣ ਆਪਾਂ ਕੱਟਦੇ ਹਾਂ ਟਮਾਟਰ ਵਗੈਰਾ ਬਿਸਮਿਲਲਾ ਹਾਂਜੀ ਵੀਰੋ ਹੁਣ ਟਮਾਟਰ ਵਗੈਰਾ ਕੱਟ ਲਏ ਫਿਰ ਹਾਂਜੀ ਵੀਰੋ ਬਾਰਿਸ਼ ਹੀ ਪੈ ਰਹੀ ਹੈ ਤੁਹਾਡੀ ਭੈਣ ਵੇਖੋ ਬਾਰਿਸ਼ 'ਚ ਨਾ ਸਾਲਣ ਨਹੀਂ ਬਣਾ ਰਹੀ ਹੈ ਬਾਰਿਸ਼ ਕਹਿੰਦੀ ਯਾਰ ਮੈਂ ਵੀ ਤੈਨੂੰ ਇੱਥੇ ਬਹਿਣ ਦੇਗਾ ਤੂੰ ਮੇਰੀ ਦੇ ਦਾ ਮੈਂ ਕਿ ਮੈਂ ਸਾਲਣ ਇੱਥੇ ਪਕਾਣਾ ਵਾ ਤੇ ਦੇਖੋ ਲੱਗਦਾ ਵਾ ਜਿੱਦਾਂ ਕੋਈ ਕੱਪੜੇ ਧੋ ਕੇ ਨਹੀਂ ਅੰਦਰ ਜਾਂਦਾ ਅੱਜ ਮੈਂ ਵੀ ਉਦਾਂ ਹੀ ਭਿੱਜ ਕੇ ਜਾਊਂਗੀ ਤੁਸੀਂ ਵੇਖਿਓ ਤਾਂ ਸਹੀ ਜਿਹਾ ਬਾਰਿਸ਼ ਰੁਕਣ ਦਾ ਨਾਮ ਹੀ ਨਹੀਂ ਲੈਣ ਦੀ ਤੇ ਸਾਲਣ ਵੀ ਸ਼ਰਾਬ ਨਾ ਹੋ ਜਾਏਗਾ ਇਨਸ਼ਾਅੱਲਾ ਤਿਆਰ ਬਸ ਆਲੂ ਹੋਏ ਇਹਨਾਂ ਨੂੰ ਹੁਣ ਇੱਥੇ ਤਰੀਕੇ ਨਾਲ ਪਾਣੀ ਛਾਣ ਕੇ ਨਾ ਪਾਣੀ ਛਾਣ ਪਾਵਾਂਗੇ ਕਿਉਂਕਿ ਛੋਰਵੇ ਲੈ ਆਲੂ ਬਣਾਉਣੇ ਆ ਤੇ ਨਾਲੇ ਵੇ ਸੁਬਾਹ ਦਾ ਵੀ ਬੰਦਾ ਨਾ ਨਾਸ਼ਤਾ ਕਰ ਲੈਂਦਾ ਤੇ ਛੋਰਾ ਅੱਛਾ ਲੱਗਦਾ ਸਵਾਦੀ ਲੱਗਦਾ ਮਜ਼ੇਦਾਰ ਵੀ ਵੀਰੋ ਆਲੂ ਜਿਹੜੇ ਆਪਣੇ ਨੇ ਹਾਜੀ ਹੋ ਗਿਆ ਫਰਾਈ ਤੇ ਹੁਣ ਆਪਾਂ ਪਾਣੀ ਛੋਰੇ ਵਾਸਤੇ ਪਾਣੀ ਬਿਸਮਿਲਲਾ ਤੇ ਹਾਂਜੀ ਵੀਰੋ ਆਪਾਂ ਇੱਕ ਕੋਲਾ ਛੋਰੇ ਵਾਸਤੇ ਬਸ ਪਾਣੀ ਤੇ ਪਾਇਆ ਇੱਕ ਹੀ ਕਾਫੀ ਆ ਤੇ ਹੁਣ ਇਹਨੂੰ ਫਿਰ ਹੁਣ ਅੱਛੇ ਤਰੀਕੇ ਨਾਲ ਸਾਲਾ ਤੇ ਸਮਝ ਪੱਕ ਗਿਆ ਮਾਮਨਾ ਤੇ ਹੁਣ ਬਸ ਨਾ ਧਨੀਆ ਵਗੈਰਾ ਲਿਆਉਂਦੇ ਆ ਫਿਰ ਇਹਦੇ ਉੱਪਰ ਪਾ ਦਾਂਗੇ ਤੇ ਹੁਣ ਆਪਾਂ ਲੈ ਲਿਆ ਪਲੇਟ ਮਿਲਾਂਗੇ ਅਗਲੀ ਵੀਡੀਓ ਚ ਅੱਲਾ ਹਾਫਿਜ਼।